ਹੁਕਮ ਪਛਾਣੇ ਬੰਦਾ ਕਹੀਏ ਸੋਈ।
सब में सच्चा एक
Bande se ye pavan vich bande
ਜਨ ਬੰਦਾ ਤੇਰਾ ਸਤਿਗੁਰੂ ਨੇ ਬਾਣੀ ਵਿੱਚ ਹੀ ਇੱਕ ਲਫ਼ਜ਼ ਵਰਤੇ ਨੇ, ਖਿਆਲ ਦਿੱਤਾ ਹੈ। ਕਹਿੰਦੇ ਨੇ ਸ਼ਬਦ ਗੁਰ ਪੀਰਾ, ਸ਼ਬਦ ਸਾਡਾ ਗੁਰੂ ਪੀਰ ਹੈ। ਜਦੋਂ ਬਾਬੇ ਨਾਨਕ ਕੋਲੋਂ ਪੁੱਛਿਆ ਤੇਰਾ ਗੁਰੂ ਕੌਣ ਹੈ, ਉਦੋਂ ਵੀ ਉਸਨੇ ਕਿਹਾ ਸ਼ਬਦ ਗੁਰੂ। ਸਤਿਗੁਰੂ ਕਹਿੰਦੇ ਨੇ ਸ਼ਬਦ ਗੁਰ ਪੀਰਾ, ਤੇ ਅਗਲੀ ਇੱਕ ਲਾਈਨ ਜਿਹੜੀ ਉਹਦੀ ਹੈ ਨਾ, ਉਹ ਬੜੀ ਸੋਚਣ ਵਾਲੀ। ਸ਼ਬਦ ਗੁਰ ਪੀਰਾ, ਅਗਲੀ ਲਾਈਨ ਹੈ ਗਹਿਰ ਗੰਭੀਰਾ, ਬੜੀ ਗਹਿਰ, ਡੀਪ, ਬੜੀ ਗਹਿਰੀ, ਬੜੀ ਡੂੰਘੀ। ਹੁਣ ਡੂੰਘੀ ਚੀਜ਼ ਜਿੱਥੇ ਵੀ ਹੋਵੇ ਉਹਨੂੰ ਮਸ਼ਕਤ ਨਾਲ ਢੂੰਡਣਾ ਫਿਰਦਾ ਹੈ। ਸਾਡਾ ਦੁਖਾਂਤ ਅਕਸਰ ਰਿਹਾ, ਅਸੀਂ ਸ਼ਬਦ ਨਾਲ ਪਿਆਰ ਕਰਦੇ ਹਾਂ, ਸ਼ਬਦ ਅੱਗੇ ਸਿਰ ਝੁਕਾਉਂਦੇ ਹਾਂ, ਪਰ ਉਹ ਪਿਆਰ ਤੇ ਉਹ ਸਤਿਕਾਰ ਸਿਰ ਝੁਕਾਉਣ ਵਾਲਾ ਇੱਕ ਅਣਜਾਣੇ ਹੈ। ਮੱਥਾ ਟੇਕ ਲਿਆ, ਪਤਾ ਹੀ ਨਹੀਂ ਮੱਥਾ ਕਿਉਂ ਟੇਕੀਦਾ। ਮੈਂ ਕਈ ਵਾਰ ਅਰਜ਼ ਕੀਤੀ, ਪਤਾ ਹੀ ਨਹੀਂ ਮੱਥਾ ਕਿਉਂ ਟੇਕੀਦਾ, ਬਸ ਮੱਥਾ ਟੇਕ ਲਿਆ। ਬੱਚਿਆਂ ਨੂੰ ਲੈ ਕੇ ਆਉਣਾ ਤੇ ਆਖਣੇ ਮੱਥਾ ਟੇਕੋ, ਬਸ ਉਹਨਾਂ ਨੂੰ ਇਹਨਾਂ ਪਤਾ ਹੈ ਸਿਰ ਝੁਕਾ ਦੇਣਾ, ਮੱਥਾ ਟੇਕਣਾ। ਪਰ ਕਿਹੜੀ ਅਜੀਬ ਗੱਲ ਹੈ, ਕੋਈ ਸ਼ਰਤ ਹੈ ਮੱਥਾ ਟੇਕਣ ਵਿੱਚ? ਸਾਨੂੰ ਨੇ ਬਾਣੀ ਵਿੱਚ ਵੀ ਆਖ ਦਿੱਤਾ, ਕਹਿਣ ਲੱਗੀ ਮੱਥਾ ਟੇਕਣ ਵਿੱਚ ਤੇ ਮੱਥਾ ਟੇਕਣ ਵਿੱਚ ਫਰਕ ਹੈ। ਕਹਿੰਦੇ ਸੀਸ ਨਿਵਾਏ ਕਿਆ ਥੀ ਹੈ, ਸੀਸ ਨਿਵਾਏ ਕਿਆ ਥੀ ਹੈ, ਜੱਜ ਦੇ ਕਸੂਰ ਤੋਂ ਜਾਏ। ਸੀਸ ਨਿਵਾਣ ਨੂੰ ਮੱਥਾ ਟੇਕਣ ਨਹੀਂ ਆਖਦੇ, ਪਰ ਟੇਕਦੇ ਅਸੀਂ ਇੰਨਾ ਕੁ ਜਾਣੀਏ। ਇਸੇ ਤਰ੍ਹਾਂ
ਧਰਮ ਦਾ ਬਹੁਤਾ ਖੇਤਰ ਸਾਡਾ ਫਰਜ਼ੀ ਚੱਲ ਰਿਹਾ ਹੈ ਬਿਨਾਂ ਸਮਝੇ ਬਿਨਾਂ ਜਾਣੇ। ਇਸੇ ਤਰ੍ਹਾਂ ਕੀਰਤਨ, ਸ਼ਬਦ, ਅਖੰਡ ਪਾਠ, ਸਹਿਜ ਪਾਠ, ਹੁਕਮਨਾਮੇ ਇਹ ਵੀ ਅਣਜਾਣੇ ਬਹੁਤ ਕੰਮ ਚੱਲ ਰਿਹਾ ਹੈ। ਦਰਬਾਰ ਸਾਹਿਬ ਦਾ ਹੁਕਮਨਾਮਾ ਵਿਸ਼ੇਸ਼ ਮੰਨਿਆ ਜਾਂਦਾ। ਇਸ ਲਈ ਕਈ ਤਾਂ ਸੱਜਣ ਇਸ ਉਡੀਕ ਵਿੱਚ ਸਵੇਰੇ ਸਵੇਰੇ ਹੁੰਦੇ ਨੇ, ਹੁਕਮਨਾਮਾ ਆਵੇ ਉੱਥੋਂ ਤੇ ਅਸੀਂ ਸਾਧਨ ਹੈ ਅੱਜ ਕੱਲ੍ਹ ਟੀਵੀ ਦਾ, ਆਨਲਾਈਨ ਸਭ ਕੁਛ ਮਿਲ ਜਾਂਦਾ ਹੈ, ਨਾਲ ਦੀ ਨਾਲ ਲਾਈਵ ਸੁਣ ਲੈਂਦੇ। ਪਰ ਕੀ ਹੁਕਮ ਹੈ ਇਹ ਨਹੀਂ ਪਤਾ। ਉਹਦਾ ਨਤੀਜਾ ਇਹ ਕਿ ਹੁਕਮਨਾਮਾ ਸੁਣਦਿਆਂ ਮਹੀਨੇ ਉਮਰਾਂ ਗੁਜ਼ਰ ਗਈਆਂ ਪਰ ਪਤਾ ਨਹੀਂ ਹੁਕਮਨਾਮਾ ਕੀ ਹੈ। ਗੁਰੂ ਨੇ ਇੱਥੇ ਇੱਕ ਲਫ਼ਜ਼ ਕਿਉਂ ਕਹਿ ਦਿੱਤੇ, ਹੁਕਮ ਪਛਾਣੇ। ਹੁਕਮ ਨੂੰ ਜਾਣ ਲੈ। ਇਸੇ ਤਰ੍ਹਾਂ ਸਾਡੀ ਹਾਲਤ ਸ਼ਬਦ ਕੀਰਤਨ ਸੁਣਨ ਦੀ ਵੀ ਬਣ ਗਈ, ਕਰਨ ਦੀ ਵੀ ਬਣ ਗਈ। ਕਰਨ ਵਾਲਾ ਕਰ ਰਿਹਾ, ਸੁਣਨ ਵਾਲਾ ਸੁਣ ਰਿਹਾ। ਪਰ ਗੁਰੂ ਨੇ ਨਾਲ ਹੀ ਇਹ ਗੱਲ ਆ ਕਿਉਂ ਆਖ ਦਿੱਤੀ, ਬਹਿਰ ਗੰਭੀਰਾ ਭਰਿਆ ਸ਼ਬਦ ਗੁਰੂ ਪੀਰ ਹੈ। ਪਰ ਬੜਾ ਡੂੰਘਾ ਹੈ, ਗਹਿਰ ਹੈ, ਗਹਿਰੀ ਥਾਣੇ ਹੈ ਤੇ ਗਹਿਰੀ ਚੀਜ਼ ਨੂੰ ਢੂੰਡਣਾ ਪੈਂਦਾ ਹੈ। ਮੈਂ ਇੱਕ ਵਾਰ ਕੀਤੀ ਸੀ, ਸਮੁੰਦਰ ਦੇ ਵਿੱਚ ਸਾਰਾ ਕੁਛ ਹੈ, ਸਾਨੂੰ ਨੇ ਬਾਣੀ ਵਿੱਚ ਆਖਿਆ, ਭਾਈ ਗੁਰਦਾਸ ਜੀ ਨੇ ਵੀ ਕਹਿਤਾ, ਜੈਸੇ ਤੋ ਸਕਲ ਨਿਤ ਪੂਰਨ ਸਮੁੰਦਰ ਵਿਖੇ, ਉੱਥੇ ਮੋਤੀ ਨੇ, ਜਵਾਹਰ ਨੇ, ਕੀਮਤੀ ਵਸਤੂਆਂ ਨੇ, 14 ਰਤਨ ਲੋਕ ਆਖਦੇ ਨੇ ਪੁਰਾਣੀ ਇਤਿਹਾਸ ਦੇ ਮਿਥਿਹਾਸ ਦੇ ਮੁਤਾਬਕ ਵੀ ਕੱਢੇ ਗਏ ਇੱਥੋਂ ਮਿਲੇ ਨੇ ਕਹਿੰਦੇ। ਪਰ ਕੀ ਕਾਰਨ ਹੈ? ਅੱਜ ਵੀ ਸਮੁੰਦਰਾਂ ਦੇ ਕੰਢੇ ਤੇ ਜਾਓ, ਮੈਂ ਕਈ ਵਾਰ ਅਰਜ਼ ਕਰਦਾ ਕਿ ਉੱਥੇ ਜਾ ਕੇ ਦੇਖੋਗੇ ਬਹੁਤ ਸਾਰੇ ਝੁੱਗੀ ਝੌਂਪੜੀਆਂ ਵਾਲੇ ਵਿਚਾਰੇ ਗਰੀਬ ਬੈਠੇ ਨੇ, ਜਿਨ੍ਹਾਂ ਦੇ ਤਨ ਤੇ ਕੱਪੜਾ ਵੀ ਨਹੀਂ ਜੁੜਦਾ, ਬੈਠੇ ਉਸੇ ਸਮੁੰਦਰ ਦੇ ਕੰਢੇ ਤੇ ਨੇ ਜਿਸ ਸਮੁੰਦਰ ਵਿੱਚ ਇੰਨੀਆਂ ਕੀਮਤੀ ਚੀਜ਼ਾਂ ਨੇ। ਸਾਰੇ ਅਮੀਰ ਕਿਉਂ ਨਹੀਂ ਹੋ ਗਏ? ਕਿਉਂਕਿ ਉਹ ਕਿਨਾਰੇ ਤੇ ਬੈਠੇ ਨੇ, ਅਜੇ ਤੱਕ ਉਹ ਗਹਿਰ ਗੰਭੀਰੇ ਵਿੱਚ ਨਹੀਂ ਗਏ। ਮੈਂ ਚਾਹੁੰਦਾ ਜੇ ਸ਼ਬਦ ਗੁਰਤੀ ਪੀਰਾ ਗਹਿਰ ਗੰਭੀਰਾ ਹੈ ਤਾਂ ਆਪਾਂ ਇਹਦੇ ਵੀ ਗਹਿਰਾਈ ਵਿੱਚ ਜਾਇਆ ਕਰੀਏ। ਬਸ ਇਹੋ ਸੁਭਾਅ ਅੱਜ ਦਾ ਸ਼ਬਦ ਬੜਾ ਪ੍ਰਚਲਿਤ ਹੈ। ਪਰ ਮੈਂ ਇਸ ਲਈ ਸ਼ੁਰੂ ਕੀਤਾ ਵੀ ਇਹਦੀ ਗਹਿਰਾਈ ਵਿੱਚ ਸਾਰਾ ਜਾਣੀਏ ਤੇ ਗੁਰਬਾਣੀ ਰਾਹੀਂ ਮੈਂ ਇਸਦੀ ਗਹਿਰਾਈ ਤੁਹਾਡੇ ਨਾਲ, ਤੁਹਾਨੂੰ ਨਾਲ ਲੈ ਤੁਹਾਡੀ ਅਗਵਾਈ ਵਿੱਚ ਛੋਣਾ ਚਾਹੁੰਦਾ। ਸਤਿਗੁਰੂ ਕਹਿੰਦੇ ਨੇ ਸ਼ਬਦ ਦੁਬਾਰਾ ਸ਼ੁਰੂ ਕਰੀ। ਅਵਲ ਅੱਲਾ ਨੂਰ ਉਪਾਇਆ
ਸਭ ਬਨ ਲੈ ਸੇਵਾ ਕਰਨੀ ਨੌਕਰੀ ਕਰਨੀ ਪੀਏ ਪਾਣੀ ਤਾਣੀ ਮੇਰਾ ਚਾਹੇ ਤੰਬੀ ਸੁਣ ਜਾਓ ਖਿਜ਼ਮਤ ਕਰੀ ਪੱਖਾ ਪੈਰੀ ਸਾਡੇ ਆਮ ਨੌਕਰ ਵੀ ਕਰਦੇ ਨੇ ਖਿਦਮਤ ਗੁਲਾਮੀ ਸੇਵਾ ਘਰ ਦੀ ਸਫਾਈ ਕੱਪੜੇ ਧੋਣੇ ਆਦਿ ਜੇ ਉਹਨਾਂ ਨੂੰ ਰੋਗ ਯੋਗ ਉਜ਼ਰਤ ਨਾ ਮਿਲੇ ਤਨਖਾਹ ਨਾ ਮਿਲੇ ਜੋ ਉਹ ਚਾਹੁੰਦੇ ਹੋਣ ਤਾਂ ਛੱਡ ਜਾਂਦੇ ਕੁਝ ਚੰਦ ਤੇ ਆਪਣੀ ਮਰਜ਼ੀ ਦਾ ਚਾਹੁੰਦੇ ਇੱਥੇ ਇੱਕ ਲਫ਼ਜ਼ ਨੇ ਉਹ ਹੈ ਬੈ ਖਰੀਦ ਪੁਰਾਣੇ ਸਮੇਂ ਅੰਦਰ ਅੱਜ ਕੱਲ੍ਹ ਨਹੀਂ ਹੁੰਦੇ ਪੁਰਾਤਨ ਸਮੇਂ ਵਿੱਚ ਅਮੀਰ ਆਦਮੀ ਕਿਸੇ ਬੱਚੇ ਨੂੰ ਖਰੀਦ ਲੈਂਦੇ ਸਨ ਉਸ ਬੱਚੇ ਦੀ ਜੀਵਨ ਦੀ ਕੀਮਤ ਪੈ ਜਾਣੀ ਬਸ ਉਹ ਸਦਾ ਲਈ ਗੁਲਾਮ ਹੋ ਗਿਆ ਉਹ ਫਿਰ ਕਦੀ ਨਾ ਕੁਝ ਆਪਣੀ ਮਰਜ਼ੀ ਦਾ ਮੰਗ ਸਕਦਾ ਨਾ ਛੱਡ ਕੇ ਜਾ ਸਕਦਾ ਬੈ ਖਰੀਦ ਹੈ ਆਪਾਂ ਜ਼ਮੀਨਾਂ ਵੀ ਖਰੀਦਣੇ ਹਨ ਜੇ ਬੈ ਖਰੀਦ ਹੋਵੇ ਉਹ ਆਪਣੀ ਹੁੰਦੀ ਉਹ ਵਿੱਚ ਕੋਈ ਉੱਥੇ ਦੂਜਾ ਕਦਮ ਵੀ ਨਹੀਂ ਰੱਖ ਸਕਦਾ ਤੇ ਗੁਰੂ ਕਹਿੰਦੇ ਨੇ ਮੈਂ ਭੱਜ ਕੇ ਛੱਡ ਕੇ ਜਾਣ ਵਾਲਾ ਨਹੀਂ ਤੂੰ ਮੈਨੂੰ ਦੇਵੇ ਜਾਂ ਨਾ ਦੇਵੇ ਇੱਕ ਲਫ਼ਜ਼ ਨੇ ਗੁਰਬਾਣੀ ਦੀ ਸਕਦਾ ਕਹਿ ਕਬੀਰ
ਬੰਦੇ ਨਹੀਂ ਇੱਥੇ ਬੰਦਾ ਹੈ, ਬੰਦੇ ਬਹੁ ਵਚਨ ਹੈ, ਜਿੱਥੇ ਬਹੁਤੇ ਲੋਕ ਹੋਣਾ ਇੱਥੇ ਬੜੇ ਬੰਦੇ ਇਕੱਠੇ ਨੇ, ਬਹੁ ਵਚਨ ਬੰਦੇ, ਬੰਦਾ ਇੱਕ ਵਚਨ ਹੈ, ਜਿੱਥੇ ਕਿਸੇ ਇੱਕ ਨੂੰ ਸੰਬੋਧਨ ਕਰਨਾ ਹੋਵੇ ਮੈਂ ਤੇ ਤੈਨੂੰ ਬੰਦਾ ਹੀ ਸਮਝਿਆ ਸੀ, ਉੱਥੇ ਵੀ ਇੱਕ ਬੰਦਾ ਖੜਾ ਹੈ, ਬੰਦਾ ਇੱਕ ਵਚਨ, ਬੰਦੇ ਬਹੁ ਵਚਨ, ਬੰਦਾ ਜਿਹੜਾ ਉਹਦਾ ਕੁਝ ਨਿਸ਼ਾਨ ਆਈਡੈਂਟੀ ਨਿਸ਼ਚਿਤ ਕੀਤੀ ਜਾ ਸਕਦੀ ਹੈ, ਬੰਦਿਆਂ ਦੀ ਨਹੀਂ, ਉਹ ਤੇ ਹਰ ਇੱਕ ਦੀ ਆਪਣੀ ਪਹਿਰਾਵਾ ਹੈ। ਸ਼ਬਦ ਦੇ ਅੰਦਰ ਤੁਸੀਂ ਦੇਖੋਗੇ ਦੋਨੋਂ ਲਫ਼ਜ਼ ਵਰਤੇ ਗਏ ਨੇ, ਦੋਨੋਂ ਲਫ਼ਜ਼ ਆਰੰਭ ਵਿੱਚ ਕੀ ਹੈ, ਪਰ ਜਿਸ ਸ਼ਬਦ ਨੂੰ ਆਪਾਂ ਟੇਕ ਲਿਆ ਉੱਥੇ ਸਭ ਬੰਦੇ ਨੇ, ਉੱਥੇ ਸ਼ਰਤ ਰੱਖ ਕੇ ਇੱਕ ਨਿਸ਼ਚਿਤ ਕਰ ਦਿੱਤਾ, ਉਹ ਕੀ ਹੁਕਮ ਪਛਾਣ ਵਿਚਾਰੀਏ ਤੇ ਬਹੁਤ ਕੁਝ ਪੜਦੇ ਖੁੱਲਦੇ ਨੇ ਸਾਹਮਣੇ ਆਉਂਦੀ ਹੈ ਸੱਚਾਈ, ਅਸੀਂ ਇੱਥੇ
ਬਾਣੀ ਪੜ੍ਹਨ ਨਹੀਂ ਸਮਝਣਾ। ਉੱਥੇ ਲਫ਼ਜ਼ ਬਣਦੇ ਹੈ ਪਰ ਇਹਦੇ ਦੋ ਲਫ਼ਜ਼ਾਂ ਵਿੱਚ ਅੰਤਰ ਕਿਉਂ ਰੱਖਿਆ, ਸ਼ਰਤ ਕਿਹੜੀ ਕੀ? ਕਿਉਂਕਿ ਜਿੱਥੇ ਬੰਦਾ ਆਖਿਆ ਨਾ ਉੱਥੇ ਸ਼ਰਤ ਹੈ, ਕਿਉਂਕਿ ਕਿਸੇ ਚੀਜ਼ ਨੂੰ ਜਦੋਂ ਪਰਖ ਵਿੱਚ ਪਾ ਦੇਈਏ, ਪੜਚੋਲ ਵਿੱਚ ਪਾ ਦੇਈਏ, ਫਿਰ ਉਦੋਂ ਤੇ ਜਾਗੂਏ ਉੱਤਮ ਕਾਢੀਏ ਵਿਰਲੇ ਕਈ ਕਈ ਰਹਿ ਜਾਂਦੇ ਨੇ। ਕੋਈ ਇੱਕ ਅੱਧ ਨਾ ਰਸੀਏ ਡਾਕਾ ਵਿਰਲੀ ਜਾਗ ਉੱਠ ਕੇ ਰਹਿ ਜਾਂਦਾ। ਇਸ ਲਈ ਉੱਥੇ ਸ਼ਰਤ ਹੈ, ਉਹ ਹੈ ਹੁਕਮ ਪਛਾਣੇ ਤਾਂ ਇੱਕ ਹੋ ਜਾਣੇ ਬੰਦਾ ਤੇ ਹੀ ਐ ਸੋਏ। ਉੱਥੇ ਹੈ ਬੰਦੇ ਸਭ ਬੰਦੇ। ਹੁਣ ਇਹਦਾ ਮਤਲਬ ਦੋ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ, ਬੰਦੇ ਤੇ ਬੰਦਾ ਵਿੱਚ ਫਰਕ ਹੈ। ਉਹ ਹੈ ਕੁਦਰਤ ਦਾ ਹਿੱਸਾ ਜਿਸ ਨੂੰ ਸਰੂਪ ਕਰਕੇ ਬੰਦਾ, ਸਾਡੀ ਜਾਤ, ਸਾਡਾ ਸਰੂਪ, ਸਾਡੀ ਸ਼ਕਲ ਬੰਦਿਆਂ ਵਰਗੀ। ਐਸਾ ਵੀ ਹੋ ਸਕਦਾ ਕਰਤੂਤ ਪਸ਼ੂ ਕੀ ਮਾਨਸ ਜਾਤ ਸ਼ਕਲ ਬੰਦਿਆ ਕਰ। ਮੇਰੇ ਰੱਬ ਨੇ ਜਦੋਂ ਕੁਦਰਤ ਬਣਾਈ ਤੇ ਉਹਦੇ ਵਿੱਚ ਸਾਰੇ ਹੀ ਮਨੁੱਖ ਜਿਹੜੇ ਬਣਾਏ ਉਹਨੇ ਇੱਕ ਬੰਦੇ ਬਣਾ ਦਿੱਤੇ ਬੰਦੇ ਦੇ ਰੂਪ ਵਿੱਚ। ਉਹਨੂੰ ਅਸੀਂ ਵੇਖ ਕੇ ਉਹਨਾਂ ਦੀ ਸ਼ਕਲ, ਇਹਦੀਆਂ ਦੋ ਬਾਹਾਂ ਨੇ, ਲੱਤਾਂ ਨੇ, ਅੱਖਾਂ ਨੇ, ਨੱਕ ਨੇ, ਜੇ ਸ਼ਕਲ ਕਰਕੇ ਉਹਦੇ ਸਾਰੇ ਹਿੱਸੇ ਨੂੰ ਦੇਖ ਕੇ ਉਹਦੀ ਤਸੱਵਰ ਕਰ ਲਿਆ, ਆਖਿਆ ਇਹ ਕੋਈ ਬੰਦਾ ਹੈ। ਕਦੇ ਕਿਸੇ ਨੇ ਮੋਰ ਨੂੰ ਬੰਦਾ ਨਹੀਂ ਆਖਿਆ, ਕਦੇ ਕਿਸੇ ਜਾਨਵਰ ਨੂੰ ਬੰਦਾ ਨਹੀਂ ਆਖਿਆ, ਕਿਉਂਕਿ ਬੰਦੇ ਦੀ ਸ਼ਕਲ ਵੱਖਰੀ ਹੈ। ਜਾਨਵਰ 50 ਖੜੇ ਹੋਣ, ਉਹਦੇ ਵਿੱਚ ਇੱਕ ਬੰਦਾ ਖੜਾ ਹੋਵੇ, ਸਾਨੂੰ ਪੁੱਛਣ ਦੀ ਲੋੜ ਹੀ ਨਹੀਂ। ਬੰਦੇ ਦੀ ਇੱਕ ਸ਼ਕਲ ਵੱਖਰੀ ਬਣਾ ਦਿੱਤੀ, ਉਹ ਉਹਦੀ ਪਛਾਣ ਹੈ, ਉਹ ਉਹਦੀ ਆਈਡੈਂਟੀ ਹੈ। ਇਸ ਲਈ ਉਹ ਸ਼ਕਲ ਦੇ ਬੰਦੇ ਇੱਕ ਨਹੀਂ, ਮੇਰੇ ਰੱਬ ਨੇ ਪਤਾ ਨਹੀਂ ਕਿੰਨੇ ਸਾਰੇ ਹੀ ਬਣਾ ਦਿੱਤੇ ਕੁਦਰਤ ਤੇ ਸਭ ਬੰਦੇ। ਜਦੋਂ ਕੁਦਰਤ ਪੈਦਾ ਕੀਤੀ ਨਾ ਮੇਰੇ ਮਾਲਕ ਨੇ, ਕਾਦਰ ਨੇ, ਜਦੋਂ ਕੁਦਰਤ ਬਣਾਈ ਤੇ ਉਸ ਕੁਦਰਤ ਵਿੱਚ ਬੜੇ ਬਿਰਛ ਬੂਟੇ ਬਣਾਏ, ਬੜੇ ਤਰ੍ਹਾਂ ਤਰ੍ਹਾਂ ਦੇ ਪੰਛੀ ਬਣਾਏ, ਹਰ ਇੱਕ ਨੂੰ ਆਪਣੀ ਆਪਣੀ ਆਈਡੈਂਟੀ ਦੇ ਦਿੱਤੀ, ਉਹਦੀ ਪਛਾਣ ਦੇ ਦਿੱਤੀ। ਅੱਜ ਮੋਰ ਨੂੰ ਕੋਈ ਕਬੂਤਰ ਨਹੀਂ ਆਖਦਾ, ਕਬੂਤਰ ਨੂੰ ਕੋਈ ਗਿਰਜ ਨਹੀਂ ਆਖਦਾ, ਹਰ ਇੱਕ ਦੀ ਆਪਣੀ ਆਈਡੈਂਟੀ ਹੈ। ਹਰਨ ਦੀ ਵੱਖਰੀ ਹੈ, ਸਹਿ ਦੀ ਵੱਖਰੀ ਹੈ, ਜਾਨਵਰ ਹਰ ਦੀ ਆਪਣੀ। ਇਸੇ ਤਰ੍ਹਾਂ ਬੰਦੇ ਦੀ ਵੀ ਇੱਕ ਆਪਣੀ ਸ਼ਕਲ ਵੱਖਰੀ ਬਣਾ ਦਿੱਤੀ, ਉਹਨੂੰ ਕਹਿੰਦੇ ਸਨ ਬੰਦਾ। ਅੱਜ ਹਜ਼ਾਰਾਂ ਜਾਨਵਰਾਂ ਵਿੱਚ ਇੱਕ ਮਨ ਖੜਾ ਹੋਵੇ, ਆਪਾਂ ਆਖਾਂਗੇ ਆਹ ਬੰਦਾ ਹੈ, ਪਰ ਉਹ ਬੰਦਾ ਅਜੇ ਬੰਦਾ ਨਹੀਂ ਬਣੇ ਹਨ। ਬੋਲੋ, ਬੰਦਾ ਸ਼ਕਲ ਦਾ ਬੰਦਾ ਹੈ, ਕੁਦਰਤ ਕੇ ਸਭ ਬੰਦੇ, ਉਹ ਸਭ ਵਿੱਚ ਆਉਂਦਾ ਹੈ।
ਪਰ ਉਹਨਾਂ ਸਭ ਵਿੱਚ ਚੋਰ ਵੀ ਨੇ, ਉਹ ਤਾਂ ਬੰਦੇ ਹੀ ਨੇ, ਡਾਕੂ ਵੀ ਨੇ, ਰਾਮਾਲ ਵੀ ਨੇ, ਜ਼ੁਲਮ ਕਰਨ ਵਾਲੇ ਵੀ ਨੇ, ਉਹ ਸਾਰੇ ਜਿਹੜੇ ਬੰਦੇ ਤਾਂ ਹੈ ਨੀ। ਜਿਹੜਾ ਜੱਜ ਕੁਰਸੀ ਤੇ ਬੈਠਾ ਮੌਤ ਦੀ ਸਜ਼ਾ ਦੇ ਰਿਹਾ, ਕਿਸੇ ਨੂੰ ਦੋਸ਼ੀ ਠਹਿਰਾ ਰਿਹਾ, ਉਹ ਵੀ ਬੰਦਾ ਹੈ। ਤੇ ਜਿਸ ਨੂੰ ਦੋਸ਼ੀ ਠਹਿਰਾ ਰਿਹਾ, ਜਿਹਨੂੰ ਮੌਤ ਦੀ ਸਜ਼ਾ ਦੇ ਰਿਹਾ, ਜਿਹੜਾ ਗੁਨਾਹਗਾਰ ਹੈ, ਉਹ ਵੀ ਬੰਦਾ ਹੈ। ਬੰਦਾ ਤੇ ਹੈ ਨਾ। ਲਓ ਹੁਣ ਇਸ ਲਈ ਪੜ੍ਹੋ, ਕਿਉਂਕਿ ਸ਼ਕਲ ਬੰਦਿਆਂ ਦੀ ਅੱਲਾ ਨੇ ਜਦੋਂ ਕੁਦਰਤ ਪੈਦਾ ਕੀਤੀ, ਇਹ ਅਡੰਬਰ ਰਚਿਆ, ਉਦੋਂ ਜਿੰਨੇ ਮਨੁੱਖ ਬਣਾਏ ਉਹਨਾਂ ਉਹ ਸਾਰੇ ਬੰਦੇ ਉਹਦੇ ਬਣਾਏ ਹੋਏ ਨੇ। ਇਸ ਲਈ ਐਜ ਏ ਬਣਾਉਣ ਵਿੱਚ ਅਸੀਂ ਕਿਸੇ ਨੂੰ ਭਲਾ ਬੁਰਾ ਨਹੀਂ ਆਖ ਸਕਦੇ। ਇਹ ਬ੍ਰਾਹਮਣਿਜ਼ਮ ਹੈ ਜਿਹੜਾ ਉਸੇ ਰੱਬ ਦੇ ਬਣਾਏ ਹੋਏ ਬੰਦੇ ਨੂੰ, ਇੱਕ ਨੂੰ ਖੱਤਰੀ, ਇੱਕ ਨੂੰ ਬ੍ਰਾਹਮਣ, ਇੱਕ ਨੂੰ ਸ਼ੂਦਰ ਆਖ ਕੇ ਉਹਦੇ ਨਾਲ ਨਹੀਂ ਲੱਗਦਾ, ਭਾਵੇਂ ਜਿੰਨਾ ਮਰਜ਼ੀ ਚ ਗੁਰਮੁਖੀ ਆ ਤੇ ਭੜੇ ਕਰਮ ਕਰਦਾ ਹੋਵੇ। ਕਹਿੰਦਾ ਇਹਦਾ ਪਰਛਾਵਾਂ ਨਹੀਂ ਲੈਣਾ, ਨਹੀਂ ਲੈਣਾ, ਇਹ ਵੀ ਪਾਪ ਹੈ। ਗੁਣਵੰਤਾ ਆਖ ਕੇ ਸਤਿਗੁਰ ਕਹਿੰਦੇ ਨੇ ਨਹੀਂ, ਇਹ ਉਸੇ ਦਾ ਪੈਦਾ ਕੀਤਾ ਹੋਇਆ, ਕੁਦਰਤ ਦਾ ਹਿੱਸਾ ਹੈ, ਉਹਨਾਂ ਬੰਦਿਆਂ ਵਿੱਚ ਆਉਂਦਾ। ਕੁਦਰਤ ਸਭ ਬੰਦੇ ਕਾਦਰ ਦੇ ਪੈਦਾ ਕੀਤੀ ਹੋਈ ਕੁਦਰਤ ਦਾ ਹੀ ਹਿੱਸਾ ਇਹ ਬੰਦੇ ਨੇ ਸਾਰੇ। ਇਹਨਾਂ ਚੋਂ ਦੱਸ ਭਲਾ ਕਿਹੜਾ ਤੇ ਬੁਰਾ। ਤੂੰ ਐਵੇਂ ਬੰਦਾ ਕਿਸੇ ਨੂੰ ਭਲਾ ਬੁਰਾ ਨਾ ਆਖ। ਹੁਣ ਕਿਹੜੀ ਅਜੀਬ ਗੱਲ ਹੈ, ਇੱਥੇ ਸਭ ਬੰਦੇ ਦੀ ਤਸਵੀਰ ਖਿੱਚ ਦਿੰਦੀ। ਸਾਨੂੰ ਪਤਾ ਹੋਵੇ ਬੰਦਾ ਹੋਣਾ ਕੁਝ ਹੋਰ ਗੱਲ ਹੈ ਤੇ ਬੰਦੇ ਹੋਣਾ ਕੁਝ ਹੋਰ ਗੱਲ ਹੈ। ਅਸੀਂ ਕੁਦਰਤ ਦੇ ਬਣਾਏ ਹੋਏ ਕੁਦਰਤ ਦੇ ਹਿੱਸੇ ਦੇ ਵਿੱਚ ਖੜੇ ਹੋ ਕੇ ਤਾਂ ਆਪਣੇ ਆਪ ਨੂੰ ਬੰਦੇ ਆਖ ਰਹੇ ਹਾਂ, ਪਰ ਇਹ ਨਹੀਂ ਸੋਚ ਰਹੇ ਕਿ ਕੋਈ ਬੰਦਾ ਹੋਰ ਵੀ ਹੈ ਜਿੰਦਾ। ਅਗਲੇ ਪਾਸੇ ਲੱਭ ਲਾ ਗਿਆ ਕਹਿਣ ਲੱਗੀ ਹੁਕਮ ਪਛਾਣੇ ਸੋਏ ਕੋ ਜਾਣੇ ਬੰਦਾ ਕਹੀਏ ਸੋਨੇ। ਇੱਥੇ ਸਭ ਲਫ਼ਜ਼ ਸ਼ਬਦਾਵਲੀ ਦੀ ਚੋਣ ਗੁਰੂ ਦੀ ਕਿਹੜੀ ਮਹਾਨ ਹੈ, ਇੱਥੇ ਸਭ ਲਫ਼ਜ਼ ਨਹੀਂ ਵਰਤਿਆ। ਇੱਥੇ ਕੇਵਲ ਬੰਦਾ ਧੀਏ ਸੋਈ, ਉਹ ਹੀ ਬੰਦਾ ਪਵਾ ਸਕਦਾ, ਬਾਕੀ ਸਭ ਬੰਦੇ ਕਿਵੇਂ ਨਾ ਰਹੇ। ਸੋਚਣਾ ਪਏਗਾ ਉਹ ਸਰੀਰ ਕਰਕੇ ਬੰਦੇ ਨੇ,
ਉਹ ਸ਼ਕਲ ਕਰਕੇ ਬੰਦੇ ਨੇ, ਇਹ ਕਰਤੱਵ ਕਰਕੇ ਬੰਦਾ ਹੈ। ਹੁਕਮ ਪਛਾਣੇ ਸੋ ਇੱਕੋ ਜਾਣੇ, ਬੰਦਾ ਕੀ ਹੈ ਸੋਈ। ਇੱਥੇ ਵੱਖਰਾ ਕਰ, ਇੱਥੇ ਉਹੋ ਹੀ ਬੰਦਾ ਹੋ ਅਗਵਾ ਸਕਦਾ ਹੈ, ਬਾਕੀ ਸਭ ਬੰਦੇ ਇੱਕ ਪਾਸੇ ਅਗਰ ਕੁਦਰਤ ਕੇ ਸਭ ਬੰਦੇ, ਇੱਥੇ ਕਹਿੰਦੇ ਨਹੀਂ ਉਹੀ ਬੰਦਾ ਅਗਵਾ ਸਕਦਾ। ਬਲਕਿ ਬਾਬਾ ਕਬੀਰ ਜੀ ਦਾ ਇੱਕ ਸ਼ਬਦ ਹੈ ਜਿਹਨੇ ਕਾਜ਼ੀ ਨੂੰ ਮੁਖਾਤਬ ਕੀਤਾ, ਇੱਕ ਲਫ਼ਜ਼ ਕਹਿਣ, ਹਮ ਮਸਕੀਨ ਖੁਦਾਈ ਕੁਦਰਤ ਦਾ ਹਿੱਸਾ ਬਣਦਾ ਕੁਝ ਹੋਰ ਗੱਲ ਹੈ ਤੇ ਮਾਲਕ ਦਾ ਬਣਦਾ ਕੁਝ ਹੋਰ ਗੱਲ ਹੈ। ਜੇ ਮੈਂ ਮਾਲਕ ਦਾ ਬੰਦਾ ਨਹੀਂ ਬਣਦਾ, ਉਹ ਕੋਈ ਕੋਈ ਬੰਦਾ ਬਣਦਾ ਹੈ। ਆਪਾਂ ਮੈਂ ਫਰਜ਼ ਕੀਤੀ ਸੀ, ਕਿਹੜੀ ਅਜੀਬ ਗੱਲ ਹੈ, ਕਿਸੇ ਹੋਰ ਨੂੰ ਕੋਈ ਨਹੀਂ ਕਹਿੰਦਾ ਤੂੰ ਬੰਦਾ ਬਣ। ਮੈਂ ਕੀਤੀ ਸੀ ਕਦੇ ਕਿਸੇ ਨੇ ਕੁੱਤੇ ਨੂੰ ਆਖਿਆ ਤੂੰ ਕੁੱਤਾ ਬਣ, ਉਹ ਹੈ ਹੀ ਕੁੱਤਾ। ਕਦੇ ਕਿਸੇ ਨੇ ਮੋਰ ਨੂੰ ਆਖਿਆ ਤੂੰ ਮੋਰ ਬਣ, ਉਹ ਹੈ ਹੀ ਮੋਰ। ਪਰ ਬੰਦੇ ਨੂੰ ਲੋਕ ਕਿਉਂ ਕਹਿ ਦਿੰਦੇ ਨੇ ਭਲਿਆ ਬੰਦਾ ਬਣ, ਹੈ ਇਹਨਾਂ ਵਿੱਚੋਂ ਬੰਦਾ ਹੁੰਦੇ ਹੋਇਆ ਵੀ ਬੰਦਾ ਨਹੀਂ ਹੁੰਦਾ, ਅਜੇ ਬੰਦਾ ਨਹੀਂ ਹੁੰਦਾ। ਤੇ ਬਾਬਾ ਕਬੀਰ ਜੀ ਨੇ ਇਹੋ ਗੱਲ ਆਖ ਦਿੱਤੀ, ਕਹਿਣ ਲੱਗੇ ਹੇ ਕਾਜ਼ੀ ਜਦੋਂ ਮੈਂ ਤੇਰੇ ਵੱਲ ਵੇਖਣਾ ਤੂੰ ਸ਼ਰ੍ਹਾਂ ਦੀ ਕਾਪੀ ਵਿੱਚੋਂ ਸ਼ਰ੍ਹਾਂ ਦੀ ਪੁਸਤਕ ਵਿੱਚੋਂ ਇੱਕ ਗੱਲ ਦਾ ਫੈਸਲਾ ਸੁਣਾ ਦਿੱਤਾ ਹੈ। ਮੁਸਲਮਾਨਾ ਸਿਫਤ ਸ਼ਰੀਅਤ ਪੜ ਪੜ ਕਰ ਵਿਚਾਰ ਬੰਦੇ ਸੇ ਜੇ ਪਵੇ ਵਿੱਚ ਬੰਦੀ। ਵੀ ਬੰਦੇ ਉਹੋ ਹੀ ਨੇ ਜਿਹੜੇ ਗੁਲਾਮੀ ਵਿੱਚ ਬੰਦੀ ਵਿੱਚ ਕੈਦ ਵਿੱਚ ਮਰਿਆਦਾ ਵਿੱਚ ਪੈ ਜਾਣ, ਬੰਧਨ ਵਿੱਚ ਹੋਣ। ਕਹਿਣ ਲੱਗੇ ਤੂੰ ਖੁਦਾ ਦੀ ਮਰਿਆਦਾ ਦਾ ਜ਼ਿਕਰ ਕੀਤਾ, ਮੈਂ ਤੇਰੇ 'ਤੇ ਸਵਾਲ ਕਰਨਾ। ਇੱਕ ਲਫ਼ਜ਼ ਨੇ ਬਾਬਾ ਕਬੀਰ ਜੀ ਦੇ ਕਹਿਣ ਲੱਗੇ ਦੇਖਦਾ ਕੀ ਹੈ ਬਾਬਾ ਕਬੀਰ ਜੀ ਦੇ ਰੂਪ। ਕਹਿਣ ਲੱਗੇ ਹੇ ਕਾਜ਼ੀ ਮੈਂ ਦੇਖਦਾ ਕੀ ਹਾਂ, ਤੂੰ ਖੁਦਾ ਦੇ ਹੁਕਮ ਦੀਆਂ ਖੁਦਾ ਦੀ ਮਰਿਆਦਾ ਦੀਆਂ ਗੱਲਾਂ ਕਰਨਾ ਤੇ ਮੈਨੂੰ ਤੇਰੇ ਤੇ ਮੇਰੇ ਵਿੱਚ ਫਰਕ ਕੀ ਨਜ਼ਰ ਆਉਂਦਾ ਹੈ ਕਿ ਮੈਂ ਤਾਂ ਗਰੀਬ ਵਿਚਾਰਾ ਜੁਲਾਹਾ ਖੁਦਾ ਦਾ ਬੰਦਾ, ਮੈਂ ਕਿ ਖੁਦਾ ਨੂੰ ਪਛਾਣਨਾ ਖੁਦਾ ਬਣਾ ਕਿਸੇ ਨੂੰ ਜਾਣਦਾ ਨਹੀਂ। ਹਮ ਮਸਕੀਨ ਖੁਦਾਈ ਬੰਦੇ ਤੇ ਤੂੰ ਰਾਜਸਮਨ ਭਾਵੇ ਤੂੰ ਰਾਜਨੀਤਿਕ ਲੋਕਾਂ ਦਾ ਗੁਲਾਮ ਹੈ। ਹੇ ਕਾਜ਼ੀ ਤੂੰ ਰਾਜਨੀਤਿਕ ਲੋਕਾਂ ਦਾ ਗੁਲਾਮ ਹੈ ਤੇ ਰਾਜਨੀਤਿਕ ਸ਼ਕਤੀ ਹਥਿਆਉਣ ਲਈ ਆਪਣੇ ਹੱਥ ਵਿੱਚ ਕਰਨ ਲਈ ਤੂੰ ਆਪਣੀ ਸੇਵਾਵਾਂ ਆਪਣੀ ਖਿਦਮਤ ਰਾਜਿਆਂ ਦੇ ਅੱਗੇ ਅਰਪਣ ਕਰ ਦਿੱਤੀ ਹੋਈ, ਜੋ ਉਹ ਚਾਹਣ ਉਹ ਤੂੰ ਕਰਨਾ। ਮੈਂ ਇਤਿਹਾਸ ਦੇ ਪੜ੍ਹਨੇ ਵਿੱਚ ਜਦੋਂ ਪੜ੍ਹਨਾ ਤੇ ਹੈਰਾਨ ਹੁੰਦਾ
ਅਗਲੇ ਪਾਸੇ ਬਾਬਾ ਕਬੀਰ ਜੀ ਦੇ ਲਫ਼ਜ਼ ਵੀ ਸਾਹਮਣੇ ਆਉਂਦੇ ਨੇ, ਕਹਿੰਦੇ ਤੂੰ ਰਾਜਸ ਮਨ ਭਾਵੈ, ਤੈਨੂੰ ਰਾਜੇ ਕਿਉਂ ਚੰਗੇ ਲੱਗਦੇ ਨੇ? ਕਿਉਂਕਿ ਉਹਨਾਂ ਕੋਲੋਂ ਤੈਨੂੰ ਸ਼ਕਤੀ ਮਿਲਦੀ ਹੈ, ਤੂੰ ਆਪਣੀ ਜ਼ੋਰਾ ਜ਼ਰਬੀ ਕਰ ਸਕਣਾ। ਅਗਲੇ ਪਾਸੇ ਲਫ਼ਜ਼ ਨੇ ਅੱਲਾ ਅਵਲ ਦੀਨ ਕੋ ਸਾਹਿਬ, ਹੇ ਕਾਜ਼ੀ ਜਿਹੜਾ ਰੱਬ ਦੀਨ ਦਾ ਸਾਹਿਬ ਹੈ, ਧਰਮ ਦਾ ਮਹਾਨ ਆਗੂ ਹੈ, ਜ਼ੋਰ ਨਹੀਂ ਫਰਮਾਵੇ, ਉਹ ਕਿਸੇ ਥਾਂ ਤੇ ਤੈਨੂੰ ਹੁਕਮ ਕਰਦਾ ਕਿ ਤੂੰ ਕਿਸੇ ਨਾਲ ਜ਼ੁਲਮ ਕਰ, ਜ਼ੋਰ ਕਰ, ਜ਼ੋਰ ਜ਼ਰਬੀ ਕਰ? ਮੇਰਾ ਰੱਬ ਕਦੇ ਹੁਕਮ ਨਹੀਂ ਕਰਦਾ ਵੀ ਤੂੰ ਆਪਣੀ ਸ਼ਕਤੀ ਵਰਤ ਕੇ ਕਿਸੇ ਦੇ ਤੇ ਜ਼ੁਲਮ ਕਰ। ਪਰ ਮੈਂ ਕੀ ਦੇਖਣਾ, ਇਤਿਹਾਸ ਦੇ ਪੜ੍ਹਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕਰਨ ਨਾਲ, ਭਾਵੇਂ ਮਰਜ਼ੀ ਤਾਂ ਔਰੰਗਜ਼ੇਬ ਦੀ ਸੀ ਪਰ ਫਤਵਾ ਕਾਜ਼ੀ ਦਾ ਸੀ। ਕਾਜ਼ੀ ਆਗੂ, ਧਾਰਮਿਕ ਆਗੂ, ਸਾਡੇ ਸਾਹਮਣੇ ਫਤਵਾ ਕਾਜ਼ੀ ਦਾ ਸੀ, ਫਤਵਾ ਕਾਜ਼ੀ ਦੇ ਰਿਹਾ ਪਰ ਮਰਜ਼ੀ ਔਰੰਗਜ਼ੇਬ ਦੀ ਚੱਲ ਰਹੀ। ਹੁਣ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਂਹ ਵਿੱਚ ਚਿਲਣ ਦਾ ਫਤਵਾ ਕਾਜ਼ੀ ਦੇ ਰਿਹਾ ਤੇ ਮਰਜ਼ੀ ਵਜੀਦ ਦੀ ਚੱਲ ਰਹੀ। ਇਹਦਾ ਮਤਲਬ ਇਹ ਹੈ ਕਿ ਕਾਜ਼ੀ ਵਜੀਦੇ ਦਾ ਜਾ ਔਰੰਗਜ਼ੇਬ ਦਾ ਗੁਲਾਮ ਹੋ ਚੁੱਕਾ ਹੈ। ਤੇਰੀ ਆਪਣੀ ਮਰਜ਼ੀ ਤੇ ਹੈ ਨਹੀਂ, ਤੂੰ ਸਿਰਫ ਆਪਣੀ ਸ਼ਕਤੀ ਹਥਿਆਉਣ ਲਈ ਉਹਨਾਂ ਦਾ ਗੁਲਾਮ ਹੋਇਆ ਹੋਇਆ। ਬਾਬਾ ਕਬੀਰ ਜੀ ਦਾ ਹਮ ਮਸਕੀਨ ਖੁਦਾਈ ਬੰਦੇ ਤੂੰ ਰਾਜਸ ਮਨ ਭਾਵੈ, ਤੈਨੂੰ ਰਾਜੇ ਚੰਗੇ ਲੱਗਦੇ ਨੇ, ਮੈਨੂੰ ਖੁਦਾ ਚੰਗਾ ਲੱਗਦਾ, ਇਸ ਲਈ ਮੈਂ ਖੁਦਾ ਦਾ ਬੰਦਾ। ਆਹ ਗੱਲ ਦੇਖਣੀ ਹੈ, ਬੰਦੇ ਤੇ ਬੰਦੇ ਵਿੱਚ ਕੀ ਫਰਕ ਹੈ? ਇੱਕ ਬੰਦੇ ਉਹ ਨੇ ਜਿਹੜੇ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਜਿਨ੍ਹਾਂ ਨੂੰ ਵੇਖ ਕੇ ਲੋਕ ਉਹਨਾਂ ਨੂੰ ਵੀ ਆਖਦੇ ਨੇ ਇਹ ਬੰਦਾ, ਉਹਨਾਂ ਦੀ ਗਿਣਤੀ ਵਿੱਚ ਅਸੀਂ ਸਾਰੇ ਹੀ ਆਉਂਦੇ ਹਾਂ। ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਅਗਲੇ ਪਾਸੇ ਸਤੂ ਨੇ ਬਾਣੀ ਵਿੱਚ ਕੋਈ ਸੰਕੋਚ ਨਹੀਂ ਹੈ, ਕਹਿਣ ਲੱਗੇ ਜਿੱਥੇ ਉਹ ਵੀ ਲੋਕ ਨੇ ਜਿਨ੍ਹਾਂ ਨੂੰ ਕੋਲੋਂ ਹਿਸਾਬ ਹੁੰਦਾ ਤੇ ਸਜ਼ਾਵਾਂ ਮਿਲਦੀਆਂ ਨੇ ਰੱਬ ਦੀ ਦਰਗਾਹ 'ਚ, ਬੰਦੇ ਉਹ ਵੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸ਼ਬਦ ਹੈ, ਕਹਿਣ ਲੱਗੇ ਸਾਡੇ ਪ੍ਰੈਮਣ ਦੇਹ ਜੀ ਚੱਲੇ ਪਾਣੀ ਅੰਨ, ਉੱਥੇ ਲਫ਼ਜ਼ ਵੀ ਬੰਦਾ ਹੈ। ਆਏ ਬੰਦਾ ਦੁਨੀ ਦੇ ਵਿੱਚ ਵੱਤ ਅਸੂਨੀ ਬੰਨ, ਬੰਦਾ ਉਹ ਵੀ ਹੈ। ਮਾਲਕਲ ਮੌਤ ਜੇ ਆਪਸੀ ਸਭ ਦਰਵਾਜ਼ੇ ਪੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੋਂ ਜਣਿਆਂ ਦੇ ਕੰਨ, ਕੰਨ ਕਹਿੰਦੇ ਨੇ ਮੋਢੇ ਨੂੰ, ਕਹਿਣ ਲੱਗੇ ਵੇਖੋ ਬੰਦਾ ਚੱਲਿਆ ਚੋਂ ਜਣਿਆਂ ਦੇ ਕੰਨ, ਉਹ ਵੀ ਬੰਦਾ ਜਿਹੜਾ ਮਰ ਗਿਆ ਚਲਾ ਗਿਆ।
ਦੂਜੇ ਪਾਸੇ ਉਹ ਵੀ ਬੰਦਾ ਜਿਹਦੇ ਬਾਰੇ ਗੁਰੂ ਬਾਣੀ ਅੰਦਰ ਇਹ ਫੈਸਲਾ ਦੇ ਰਿਹਾ ਕਹਿੰਦਾ ਲਕਸ਼ 84 ਮੇਦਨੀ ਸਭ ਆਵੇ ਜਾਸੀ ਸਾਰਾ ਸੰਸਾਰ ਜਿਹੜਾ ਆਇਆ ਜਿਹਨਾਂ ਵਿੱਚ ਸਭ ਬੰਦੇ ਵੀ ਆਉਂਦੇ ਨੇ ਸਾਰਾ ਸੰਸਾਰ ਜਿਹੜਾ ਆਇਆ ਉਹ ਜਾਏਗਾ ਹਮੇਸ਼ਾ ਨਹੀਂ ਨਹੀਂ ਰਹਿੰਦਾ ਲਕਸ਼ 84 ਮੇਦਨੀ ਸਭ ਆਵੇ ਜਾਸੀ ਤੇ ਅਗਲੀ ਲਾਈਨ ਹੈ ਨੇਚਰ ਸੱਚ ਖੁਦਾਏ ਇੱਕ ਖੁਦਾਏ ਬੰਦਾ ਅਵਨਸੀ ਉੱਥੇ ਖੁਦਾਏ ਬੰਦਾ ਆ ਗਿਆ ਇਹਦਾ ਮਤਲਬ ਬੰਦਾ ਕੁਦਰਤ ਦੇ ਰੂਪ ਵਿੱਚ ਬਣਿਆ ਹੋਇਆ ਬੰਦਾ ਕੁਝ ਹੋਰ ਹੈ ਖੁਦਾ ਦਾ ਬੰਦਾ ਕੁਝ ਹੋਰ ਹੈ ਹੁਣ ਅਸੀਂ ਫੈਸਲਾ ਕਰਨਾ ਹੈ ਖੁਦਾ ਦੇ ਬੰਦੇ ਬਣਨਾ ਹੈ ਜਾਂ ਕੁਦਰਤ ਵਾਲੇ ਦੇਖਾ ਦੇਖੀ ਵਾਲੇ ਸਰੂਪ ਵਾਲੇ ਬੰਦੇ ਬਣਨਾ ਹੈ ਨੇਚਰ ਸੱਚ ਖੁਦਾਏ ਇੱਕ ਖੁਦਾਏ ਬੰਦਾ ਅਵਨਾਸੀ ਫਿਰ ਕਹਿਣ ਲੱਗੇ ਫਰਕ ਵੀ ਇਹ ਹੈ ਕਿ ਅਜ਼ਰਾਈਲ ਯਾਰ ਬੰਦੇ ਜਿਸ ਤੇਰਾ ਆਧਾਰ ਜਿਹਨੂੰ ਤੇਰਾ ਆਧਾਰ ਤੇਰਾ ਆਸਰਾ ਜਿਹੜਾ ਰੱਬ ਤੇ ਨਿਸ਼ਚਾ ਕਰਕੇ ਵਿਸ਼ਵਾਸ ਕਰਕੇ ਆਸਰੇ ਨਾਲ ਬੈਠ ਗਿਆ ਉਹ ਅਜ਼ਰਾਈਲ ਜਿਹਨਾਂ ਜਿਹਨੇ ਹਿਸਾਬ ਲੈਣਾ ਸੀ ਜਿਹਨੇ ਸਜ਼ਾ ਦੇਣੀ ਸੀ ਉਹ ਵੀ ਉਹਦਾ ਯਾਰ ਬਣ ਗਿਆ ਦੋਸਤ ਬਣ ਗਿਆ ਕਹਿਣ ਲੱਗਾ ਤੇਰਾ ਤੇਰੇ ਉੱਤੇ ਵੀ ਕੋਈ ਗੁਰਬਾਣੀ ਹੈ ਸਦਗੁਰੂ ਇਹ ਤੇ ਗੱਲ ਸਪਸ਼ਟ ਕਰ ਰਿਹਾ ਕਹਿਣ ਲੱਗੇ ਇੱਕ ਪਾਸੇ ਉਹ ਹੈ ਵੇਖੋ ਬੰਦਾ ਚੱਲਿਆ ਚੌਜਣੇ ਦੀ ਕੰਨ ਇੱਕ ਪਾਸੇ ਉਹ ਹੈ ਅਜ਼ਰਾਈਲ ਯਾਰ ਬੰਦੇ ਜਿਸ ਤੇਰਾ ਆਧਾਰ ਗੁਨਾ ਉਸ ਤੇ ਸਗਲ ਆਪੂ ਗੁਰਬਾਣੀ ਹੈ ਉਹਦੇ ਸਾਰੇ ਗੁਨਾ ਵੀ ਨਹੀਂ ਰਹਿੰਦੇ ਉਹ ਔਗਣ ਛਾੜ ਗੁਨਾ ਕੋ ਧਾਵੋ ਕਰ ਔਗਣ ਪਛਤਾਈ ਜੀ ਜੇ ਕੋਈ ਔਗਣ ਕਿਸੇ ਜ਼ਿੰਦਗੀ ਵਿੱਚ ਦੇ ਹਿੱਸੇ ਵਿੱਚ ਉਹ ਕਰ ਵੀ ਬੈਠਾ ਹੈ ਤਾਂ ਉਹ ਹਮੇਸ਼ਾ ਗੁਰੂ ਅੱਗੇ ਆ ਕੇ ਪਛਤਾਵਾ ਕਰਦਾ ਹੈ ਕਿ ਮੈਂ ਅੱਗੇ ਤੋਂ ਇਹ ਗੁਨਾਹ ਨਹੀਂ ਕਰਾਂਗਾ ਮੈਂ ਤੇਰਾ ਬੰਦਾ ਬਣਨਾ ਚਾਹੁੰਦਾ ਇਸ ਲਈ ਇਸ ਸ਼ਬਦ ਅੰਦਰ ਦੋ ਥਾਵਾਂ ਤੇ ਬੰਦਾ ਲਫ਼ਜ਼ ਜਿਹੜਾ ਹੈ ਉਹਦਾ ਫਰਕ ਸਮਝਣਾ ਹੈ ਪਹਿਲਾ ਹੈ ਅਬਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਤੇ ਦੂਜੀ ਵਾਰ ਜਦੋਂ ਲਫ਼ਜ਼ ਆਇਆ ਉਦੋਂ ਬੰਦੇ ਨਹੀਂ ਬਲਕਿ ਇਹ ਲਫ਼ਜ਼ ਆਇਆ ਸਤਿਗੁਰੂ ਕਹਿੰਦੇ ਸੋ ਇੱਕੋ ਜਾਣੇ
ਜਦੋਂ ਮੇਰੇ ਸਾਹਮਣੇ ਇਸ ਪ੍ਰਚਲਿਤ ਦੇ ਦੋ ਲਫ਼ਜ਼ ਆਏ ਤੇ ਮੈਂ ਹੈਰਾਨ ਹੋਇਆ, ਸਤਿਗੁਰੂ ਕਿਹੜੀ ਗੈਰ ਗੰਭੀਰੀ ਗੱਲ ਕੀਤੀ ਨੇ। ਉੱਥੇ ਕਹਿੰਦੇ ਨੇ ਜਿੰਨੇ ਸੰਸਾਰ ਦੇ ਜੀਵ ਨੇ ਬੰਦੇ ਦੇ ਰੂਪ ਵਿੱਚ, ਉਹ ਸਾਰੇ ਬੰਦੇ ਨੇ, ਬੜੇ ਕੁਦਰਤ ਬਣਾਉਣ ਲੱਗਿਆ ਕਾਦਰ ਨੇ ਉਹ ਸਾਰੇ ਬੰਦੇ ਬਣਾ। ਉਹਨਾਂ ਨੂੰ ਵੇਖ ਕੇ ਵੀ ਲੋਕ ਬੰਦੇ ਕਹੀ ਜਾਂਦੇ ਨੇ, ਪਰ ਅਜੇ ਤੱਕ ਉਹ ਬੰਦੇ ਬਣੇ ਨਹੀਂ। ਤੇ ਬੰਦੇ ਬਣਨ ਦੀ ਨਿਸ਼ਾਨੀ ਇਹ ਹੈ, ਹੁਕਮ ਪਛਾਣੇ ਸੋ ਇੱਕੋ ਜਾਣੇ, ਬੰਦਾ ਕਹੀਏ ਸੁਣ ਉਹ ਬੰਦਾ ਹੈ, ਬਾਕੀ ਬੰਦੇ ਨੇ। ਇਸ ਗਹਿਰਾਈ ਵਿੱਚ ਸਤਿਗੁਰੂ ਸਾਨੂੰ ਕੋਈ ਰਸਤਾ ਦਿਖਾ ਰਹੇ ਨੇ। ਇਹਨਾਂ ਸ਼ਬਦਾਂ ਨਾਲ ਖਿਮਾਂਦਾ ਜਾ ਚੁੱਕਾ ਮੈਂ ਸ਼੍ਰੀ ਤੁਹਾਨੂੰ ਅਨੋਸਟ ਮਿੰਟ ਕਰ ਦੇਣਗੇ ਭਾਈ ਸਾਹਿਬ ਗੁਰਚਰਨ ਸਿੰਘ ਜੀ। ਅਗਲੇ ਹਫ਼ਤੇ ਆਪਾਂ ਜਿੱਥੇ ਵਿਸਾਖੀ ਹੈ 13 ਤਰੀਕ, ਉੱਥੇ 14 ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪੁਰਬ ਵੀ ਹੈ। ਨਾਨਕ ਸ਼ਾਹੀ ਕੈਲੰਡਰ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਪੁਰਬ ਜਿਹੜਾ ਹੈ ਉਹ 14 ਅਪ੍ਰੈਲ ਦਾ, 2 ਵਿਸਾਖ ਦਾ। ਸੋ ਇਸ ਲਈ ਆਪਾਂ ਅਗਲੇ ਹਫ਼ਤੇ ਸੈਚਰਡੇ ਅਤੇ ਸੰਡੇ, ਸ਼ਨਿਚਰਵਾਰ ਅਤੇ ਐਤਵਾਰ ਦੋਨੋਂ ਦਿਨ ਸਮਾਗਮ ਕਰਨੇ ਨੇ, ਇੱਕ ਦਿਨ ਵਿਸਾਖੀ ਦਾ, ਦੂਜੇ ਦਿਨ ਗੁਰਪੁਰਬ ਦਾ, ਗੁਰਪੁਰਬ ਮਨਾਉਣਾ। ਸੋ ਇਸ ਤਰ੍ਹਾਂ ਆਪਾਂ ਗੁਰੂ ਦੀ ਬਾਣੀ ਵਿੱਚੋਂ ਨਾਲ ਨਾਲ ਜੀਵਨ ਦਾ ਰਸਤਾ ਢੂੰਡਣਾ ਹੈ। ਇਹ ਪੁਰਬ ਮਨਾਉਣ ਦਾ ਅਰਥ ਇਹ ਹੀ ਨਹੀਂ ਕਿ ਅਸੀਂ ਇਕੱਠੇ ਹੋ ਕੇ ਪੁਰਬ ਮਨਾ ਲਏ, ਨਹੀਂ। ਜੋ ਉਸ ਪੁਰਬ ਸੰਬੰਧੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਅਗਵਾਈ ਮਿਲੇ ਉਹ ਸਾਡੇ ਜੀਵਨ ਦੀ ਰੋਸ਼ਨੀ ਬਣੇ। ਇਹਨਾਂ ਸ਼ਬਦਾਂ ਨਾਲ ਖਿਮਾਂਦਾ ਜਾ ਚੁੱਕਾ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।